मैं कहना जिन्होंने मेरे पुत्र मारे उन्होंने रिहा कर दो सारे करिंदे ने उन्होंने लख रुपया लेके घोड़ा का पता किसी ने 15,000 लेके रेकी करती किसी ने कुछ करता मेरे मास्टर माइंड ने जिन्होंने पूरे कबड्डी जगत के उत्ते कब्जा कर लिया जिन्होंने पूरी फिल्म इंडस्ट्री से कब्जा कर लिया उन्होंने लोगों ने फड़े वह चिट्टे कपड़ों के बच्चे हूं जे मैं जाके किसी का नाम लवा तो मैं कहेंगे प्रूफ दो भाई मैं कितों प्रूफ देना मैं कि कह सकता थोड़े कि किन्ने बंदे मैं चंगा समझ रहे हैं किन्ने मेरा मजाक उड़ा रहे ਮੋਗਾ ਤੇ ਪਿੰਡ ਕਲਕਲਾਂ ਦੇ ਮੂਰਤੀਕਾਰ ਮਨਜੀਤ ਸਿੰਘ ਨੇ ਆਪਣੇ ਘਰ 'ਚ ਪੰਜਾਬ ਦੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਇੱਕ ਬੁੱਤ ਤਿਆਰ ਕੀਤਾ ਜਿਸ ਦੀ ਸਥਾਪਨਾ ਅੱਜ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕੀਤੀ ਇਸ ਮੌਕੇ ਬਲਕੌਰ ਸਿੰਘ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਮੇਰਾ ਪੁੱਤ ਪਿੰਡ ਨਾਲ ਜੁੜਿਆ ਹੋਇਆ ਸੀ ਅਤੇ ਹਮੇਸ਼ਾ ਪਿੰਡ ਵਿੱਚ ਰਹਿ ਕੇ ਆਪਣਾ ਕੰਮ ਕਰਦਾ ਸੀ ਅਤੇ ਰਾਜਨੀਤੀ ਵਿੱਚ ਵੀ ਇਸ ਲਈ ਆਇਆ ਸੀ ਤਾਂ ਕਿ ਉਹ ਆਪਣੇ ਇਲਾਕੇ ਦਾ ਵਿਕਾਸ ਕਰ ਸਕੇ ਪਰ ਕਿਸਮਤ ਨੇ ਸਾਥ ਨਹੀਂ ਦਿੱਤਾ ਇਸ ਦੌਰਾਨ ਬਲਕੌਰ ਸਿੰਘ ਨੇ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਬਿਸ਼ਨੋਈ ਨੂੰ ਸੁਰੱਖਿਆ ਕਿਉਂ ਦਿੱਤੀ ਗਈ ਹੈ ਬਾਕੀ ਵੱਖ ਵੱਖ ਪਿੰਡਾਂ ਤੋਂ ਪਹੁੰਚੇ ਹੋਏ ਮੇਰੇ ਭੈਣ ਭਰਾਵੋ ਨੌਜਵਾਨਾਂ ਬੱਚਿਓ ਵੀਰ ਜੀ ਹੁਣ ਤੁਸੀਂ ਸਭ ਤੋਂ ਪਹਿਲਾਂ ਫਤਿਹ ਦਾ ਸਾਗ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਕਾਫੀ ਦਿਨਾਂ ਤੋਂ ਸੰਗਤ ਵੱਲੋਂ ਸੰਪਰਕ ਕੀਤਾ ਜਾ ਰਿਹਾ ਸੀ ਇਸ ਸਟੈਚੂ ਦੇ ਸੰਬੰਧ ਦੇ ਵਿੱਚ ਤੁਹਾਡਾ ਸਾਰਿਆਂ ਦਾ ਮੈਂ ਸਿੱਧੂ ਪਰਿਵਾਰ ਦੀ ਤਰਫੋਂ ਮੇਰੀ ਤਰਫੋਂ ਧੰਨਵਾਦ ਕਰਦਾ ਜਿੰਨੇ ਵੀ ਬੱਚੇ ਦੇ ਨਾਲ ਇੰਨੀ ਸ਼ਰਧਾ ਇੰਨਾ ਸੁਨੇਹ ਪ੍ਰਗਟ ਕੀਤਾ ਤੇ ਇਹਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਣ ਦਾ ਜੋ ਤੁਸੀਂ ਪ੍ਰਣ ਕੀਤਾ ਮੈਨੂੰ ਬੜਾ ਵਧੀਆ ਲੱਗਿਆ ਪਰ ਮੈਨੂੰ ਤੁਹਾਡੇ ਸਾਰਿਆਂ 'ਤੇ ਬੇਹੱਦ ਮਾਣ ਮਹਿਸੂਸ ਹੋ ਰਿਹਾ ਹੈ ਪਿਛਲੇ 3 ਮਹੀਨਿਆਂ ਤੋਂ ਵੈਸੇ ਤਾਂ ਜੇ ਮੈਂ ਕਹਾਂ ਸਾਰੇ ਆਵਾਮ ਨੇ ਜੋ ਮੈਨੂੰ ਧਾਰਸ ਦਿੱਤਾ ਜੋ ਮੇਰੇ ਪਰਿਵਾਰ ਦੇ ਸਿਰ 'ਤੇ ਹੱਥ ਰੱਖਿਆ ਸਾਰੇ ਆਵਾਮ ਨੇ ਮੈਂ ਤੁਹਾਡਾ ਸਾਰੀ ਜ਼ਿੰਦਗੀ ਕਰਜ਼ ਨਹੀਂ ਦੇ ਸਕਦਾ ਕਿਉਂਕਿ ਪਹਾੜ ਜਿੱਡਾ ਦੁੱਖ ਸੀ ਕਦੇ ਸਿੱਧੂ ਨਹੀਂ ਗਏ ਸੁਪਨੇ ਸੰਜੋਏ ਸੀ ਉਹਦੇ ਮਨ ਦੇ ਵਿੱਚ ਵੀ ਬੜਾ ਦਰਦ ਸੀ ਕਿਉਂਕਿ ਉਹ ਵੀ ਇੱਕ ਦੇਹਾਂਤ ਦੇ ਵਿੱਚੋਂ ਇੱਕ ਛੋਟੇ ਜ਼ਿਮੀਦਾਰ ਦੇ ਘਰੇ ਜਨਮ ਲੈ ਕੇ ਛੋਟੇ ਜਿਹੇ ਅਰਥਚਾਰੇ 'ਚ ਉੱਠ ਕੇ ਪੂਰੀ ਦੁਨੀਆਂ ਦੇ ਉੱਤੇ ਆਪਣੀ ਮਿਹਨਤ ਦੇ ਬਲਬੂਤੇ ਉਹਨੇ ਜੋ ਮੁਕਾਮ ਹਾਸਲ ਕੀਤਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਕਿ ਆਮ ਕਿਸਾਨ ਬਣੇ ਮਾੜਾ ਜਿਹਾ ਪਲੀਜ਼ ਮੈਂ ਵੀ ਆਪਣੇ ਪਿੰਡ ਦੇ ਵਿੱਚ ਰਵਾਂ ਮੈਂ ਵੀ ਆਪਣਾ ਪਿਤਾ ਪੁਰਖੀ ਕਿੱਤਾ ਕਰਾਂ ਸ਼ਹੀਦ ਲਾਲ ਸਾਹਿਬਾ ਤੈਨੂੰ ਸੱਤ ਸਮੁੰਦਰੋਂ ਪਾਰ ਵੀ ਨਾ ਰੋਕ ਸਕੀਆਂ ਮੈਂ ਬੀਇੰਗ ਪਾਵਰ ਉਹ ਹੋਣ ਦੇ ਨਾਤੇ ਵੀ ਬਹੁਤ ਕੋਸ਼ਿਸ਼ ਕੀਤੀ ਵੀ ਬੱਚੇ ਤੂੰ ਚੰਡੀਗੜ੍ਹ ਕੋਠੀ ਪਾ ਲੈ ਤੂੰ ਕਿਸੇ ਅੱਛੇ ਕੰਟਰੀ ਦੇ ਵਿੱਚ ਸੈਟਲ ਹੋਏਗਾ ਪਰੰਤੂ ਮੈਨੂੰ ਇੱਕੋ ਹੀ ਸਵਾਲ ਪੁੱਛਦਾ ਸੀ ਪਾਪਾ 200 ਸਾਲ ਹੋ ਗਏ ਆਪਣਾ ਪਿੰਡ ਵਜੇ ਨੂੰ ਪਰ ਜੇ ਕੋਈ ਬੱਚਾ ਕਾਮਯਾਬ ਹੁੰਦਾ ਜਾਂ ਕੋਈ ਇਨਸਾਨ ਪਿੰਡ ਦਾ ਰਹਿਣ ਵਾਲਾ ਕਿਸੇ ਗਸ਼ਰ ਪੋਸਟ ਤੇ ਪਹੁੰਚਦਾ
कोई चंगा अफसर लगता है तो पिंड तो दूरी बना लेंगे। शायद वो मन के बच्चे चीज सी भी मैं इन्होंने गलियों के खेडिया कुद्या इस वातावरण के मैं परवान चढ़िया कि जे अज मेरा कोई मकान बने तो मेरे इलाके में भी उस चीज का कोई लाभ मिले। मेरे लख कहने के बावजूद भी उन्हें मैंने इस गल ने राजी कर लिया भी नहीं पापा जे रहना तो पिंड च रह मकान बनाना पिंड च बनाना खेती करनी है तो पिंड च ही करनी है। करोड़ों रुपए कमाने वाला बच्चा एक 100 रुपए की चप्पल पा के शहर के बीच घूमता फिर जिथे दरिंदे पागल कुत्ते की तरह घेर लेंगे तब तक फैर कर दिया जब तक वो अपने शरीर में त्याग दूंगा। एक साढ़े सिस्टम के मुंह तो जीरो चपेर है ये साड़ी कानून न्याय व्यवस्था की जी हालत है वो तो सवाल खड़े कर दिए कसम की कोई कल अपने बच्चे ने सिक्ख्या दे पाएगा कि नहीं बच्चे तू अपने भाईचारे के बिच रहना तू अपने इलाके की तू अपने खिते की सेवा करनी। मेरा बच्चा साल का 2 करोड़ रुपया गवर्नमेंट को टैक्स रूप के दिता सी भी जो इस जहान तो गया तो 2 संतरियों तो महफूज हो गया। सानू ये गल्ला सोचनिया पैनगियां असी गल्ला करते हैं कि बोरे साढ़े तो आकर्षित हो गए पंजाब दे विच नौकरियां कर दूंगे जिस ढंग के नाल मेरे बच्चे की सिक्योरिटी को वापस किया गया और श्रीमान बलतेज प्रभु जी जिन्होंने कला वापसी नहीं किया और अनाउंस भी करता भी सिद्धू अज घरे है तो मार दिता जाए की कहोंगे इस गल में सिक्योरिटी वापस भी कर ली सी कोई गल नहीं असं आपे कोई ना कोई कर लेंगे बंद सुन मैं एक दुखी दिल के नाल थानू सारे कोई सवाल करदा मेरा बच्चा वापस नहीं आएगा पर मैं एक ही गल पूछिए भी मेरे बच्चे का कसूर दस दो कला बस कि साड़ी यो गलती सी असी अपने इलाके में चुनी असी चाहते तो 125 करोड़ रुपया शोधा मेरा बच्चा 1.5 घंटे का ले लेंदा सी सानू की लोड़ पैंदी सी असी गलियां का गहरा मुक मुक के लोगों के घर के हथ बन के वोटा ली गए। शायद मेरे बच्चे के मन के इको गल सी साडा जिहड़ा राजनीतिक सिस्टम है ते पैसे की दौड़ के हो गया लोग राजनीति को कबूलता करते हैं पर उस तो बाद बिजनेस वाले पास में पै जाने तो साडा निगार आई जाता तो जो भी साड़ी तस्वीर अब लीडर की साडे मन च बनी हुई है कि मैं वो तो हट के काम करूंगा। पापा मेरे को कमाई का साधन है मैं कदे भी जनता के पैसे मिसयूज नहीं करूंगा और मैं थानू एक नवी चीज नवी मिसाल पैदा करके दिखावांगा। ये गल्लां नूं सोच के मेरे बच्चे ने राजनीति ज्वाइन की। चलो मेरा इलाका भोरा सी उस बच्चे नूं समझ नहीं सकिया उन्हें गाने के बिच कहा सी उच्चिया ने गल्लां तेरे जाप दियां मैं भी उन्हें गल कहना हुंदा सी बच्चे जिहड़ियां गल्लां तू करदा है तो छेती कीते आवाम के समझ के बिच आ गया ही नहीं। असी 2 महीने हल्का इंचार्ज की मानसा की
ਤਾਂ ਸਭ ਤੋਂ ਜ਼ਿਆਦਾ 40-45 ਲੱਖ ਰੁਪਈਆ ਪਹਿਲੇ ਵੀ ਹਸਪਤਾਲ ਨੂੰ ਗਿਆ ਆ। ਸਾਨੂੰ ਬਥੇਰਾ ਰਾਜਨੀਤਿਕ ਸਿਆਣੇ ਬੰਦੇ ਨੇ ਕਿਹਾ ਵੀ ਤੁਸੀਂ ਵੋਟਾਂ ਲੈਣੀਆਂ, ਪੈਸੇ ਸਾਡੇ ਹਸਪਤਾਲ ਦੇ ਲੱਗ ਜਾਣ, ਕੋਈ ਗਲੀ ਨਾਲੀ ਬਣਾ ਦਿਓ। ਪਰ ਉਹ ਕਹਿੰਦਾ ਯਾਰ ਸਾਰੀ ਗੱਲ ਰਾਜਨੀਤੀ ਹੋਈ ਹੈ। ਇਸ ਗੱਲ ਦਾ ਮੈਨੂੰ ਵੀ ਦੁੱਖ ਹੋਇਆ ਵੀ ਪੁੱਤਰਾ ਜਿਹੜੇ ਹਸਪਤਾਲ ਦੀਆਂ ਗੱਲਾਂ ਕਰਦਾ ਸੀ ਅੱਜ ਉਸੇ ਹਸਪਤਾਲ ਦੇ ਵਿੱਚ ਪਏ, ਕੋਈ ਪ੍ਰਬੰਧ ਨਹੀਂ ਹੋ। 23 ਘੰਟੇ ਬੱਚੇ ਨੂੰ ਕੋਠੀ ਦੇ ਵਿੱਚ ਬੰਦ ਕਰਕੇ ਰੱਖਦਾ ਵੀ ਰੋ, ਜੇ ਨੌਜਵਾਨ ਬੱਚਾ ਅੱਧਾ ਘੰਟਾ ਕਹਿੰਦੇ ਪਾਪਾ 15 ਮਿੰਟ ਲਈ ਬਾਹਰ ਜਾਣਾ, ਮੈਨੂੰ 2 ਮਿੰਟ ਮੋਟਰ ਕਿੱਦਾਂ ਜਾ ਰਿਹਾ ਹੁੰਦੇ ਪਾਪਾ 2 ਮਿੰਟ, ਮੈਂ ਕੋਈ ਬਾਹਰੋਂ ਆਇਆ ਕਰਕੇ ਫਾਸਟ ਫੂਡ ਦਾ ਸ਼ੌਕੀਨ ਸੀ, ਕਈ ਵਾਰੀ ਕਹਿ ਦਿੰਦਾ ਮੈਂ ਨਿੱਕੀ ਚਾਹ ਪਿਆ ਦੇ ਬੱਸ ਸਟੈਂਡ ਦੇ ਪਿੱਛੋਂ ਕੋਈ ਖਾ ਪੀ ਪਾਉਣਾ, ਮੈਨੂੰ 1/2 ਘੰਟੇ ਦੀ ਛੁੱਟੀ ਤਾਂ ਦੇ ਦੇ। ਤਾਂ ਵੀ ਉਹ ਕੀ ਗਲਤੀ ਕਰਤੀ ਵੀ ਚਾਹ ਜਾ ਬੱਚੇ ਧਿਆਨ ਨਾਲ 5 ਮਿੰਟਾਂ ਦਾ ਕਹਿ ਕੇ ਬਾਹਰ ਜਾਂਦਾ ਔਰ 40 ਬੰਦੇ ਸਾਨੂੰ ਮਾਰਨ ਲਈ ਤੁਰੇ ਫਿਰਦੇ। ਉਹਨਾਂ ਦੇ ਕੋਲ ਗ੍ਰਨੇਡ, ਵਾਹਿਗੁਰੂ ਸ਼ੁਕਰ, ਰੋਕਟ ਲਾਂਚਰ, ਪਤਾ ਨੀ ਕਿੰਨੇ ਮਾਰੇ ਹੋਏ, AK-47 ਤੱਕ ਦੇ ਬਰਤਨ ਨੇ। ਔਰ ਮੇਰਾ ਬੱਚਾ 100 ਰੁਪਏ ਦੀਆਂ ਚੱਪਲਾਂ ਪਾ ਕੇ ਘੁੰਮਦਾ ਫਿਰਦਾ ਉੱਥੇ। ਪੰਜਾਬੀਓ ਇੱਕ ਗੱਲ ਸੋਚਣੀ ਪਊ ਤੁਹਾਨੂੰ, ਸਾਡੀ ਜ਼ਮੀਰ ਵਿਕਣ ਲੱਗ ਗਈ। ਜੇਲ੍ਹ 'ਚ ਬੈਠੇ ਗੁੰਡੇ ਸਾਨੂੰ 50,000 'ਚ ਖਰੀਦ ਲੈਂਦੇ ਆ, ਕਿਸੇ ਦੀ ਕੀਮਤ 1 ਲੱਖ ਰੁਪਈਆ ਲਾ ਦਿੰਦੇ ਆ, ਅਸੀਂ ਨਾਲ ਦੀ ਨਾਲ ਮੇਰੇ ਵਰਗੇ ਨਮਾਣੇ ਦਾ ਘਰ ਪੱਟਣ ਲਈ ਤਿਆਰ ਹੋ ਜਾਂਦੇ ਹਾਂ। ਕਿਸੇ ਨੇ 15,000 ਲਿਆ, ਕਿਸੇ ਨੇ 1 ਲੱਖ ਰੁਪਈਆ ਲਿਆ, ਔਰ ਮੂੰਹ ਪੁਲਿਸ ਦੀਆਂ ਵਰਦੀਆਂ ਵੀ ਖਰੀਦ ਲਈਆਂ। ਜੇ ਮੇਰਾ ਬੱਚਾ 1 ਦਿਨ ਲਈ ਬਾਹਰ ਨਾ ਵੀ ਜਾਂਦਾ ਤਾਂ ਰਾਤ ਨੂੰ ਮੇਰੇ ਘਰੇ ਵੜ ਕੇ ਸਾਡੇ ਹੋ ਸਕਦਾ ਬਾਕੀ ਮੈਂਬਰ ਵੀ ਨਾਲ ਗੱਡੀ ਚਾਰ ਦਿੰਦੇ। ਇਹ ਸਾਡਾ ਸਿਸਟਮ ਹੈ ਵੀਰੋ। ਮੈਂ ਚਲਾ ਚਲਾ ਕੇ ਗੱਲ ਕਹਿੰਦਾ ਰੋਜ਼ ਲੋਕਾਂ ਨੂੰ ਬਈ ਹੁਣ ਤਾਂ ਦੱਸ ਦਿਓ, ਹੁਣ ਤਾਂ ਕੋਈ ਪਾਲਸੀ ਬਣਾ ਦਿਓ। ਹੁਣ ਤੁਸੀਂ 200-200 ਬੰਦਾ ਇਹਨਾਂ ਨੂੰ ਗਨਮੈਨ ਦੇ ਕੇ ਇਹਨਾਂ ਨੂੰ ਰੱਖ ਦਿਓ ਤਾਂ ਮੈਨੂੰ ਧਮਕੀ ਆਉਂਦੀ ਹੈ, ਤੂੰ ਜੱਗੂ ਭਾਈ ਦੇ ਲਾਰੈਂਸ ਦੀ ਸਿਕਿਉਰਿਟੀ ਤੇ ਉਂਗਲੀ ਚੱਕਣਾ, ਤੈਨੂੰ ਵੀ ਗੱਡੀ ਚਾੜ ਦੇਣੇ। 4 ਦਿਨ ਭਾਈ ਕਿਹਨੇ ਰੋਕਿਆ? ਤੁਹਾਡੀਆਂ ਨਜ਼ਰਾਂ ਦੇ ਵਿੱਚ ਮੈਂ ਜਿੰਦਾ ਫਿਰਦਾ ਹੁੰਦਾ, ਮੇਰਾ ਕਾਰ ਜਾਂ ਚੀਰ ਕੇ ਦੇਖੋ ਵੀਰ, 29 ਤਰੀਕ ਦਾ ਮਰਿਆ ਹੋਇਆ, ਮੇਰੀ ਜਿੰਦਾ ਲਾਸ਼ ਘੁੰਮਦੀ ਹੈ, ਮੈਨੂੰ ਕੋਈ ਪਰਵਾਹ ਨਹੀਂ। ਕਿਸੇ ਟਾਈਮ ਗੋਲੀ ਮਾਰ ਦੋ, 5 ਮਿੰਟ ਵੀ ਨਾ ਜ਼ਿੰਦਗੀ ਜਾਵਾਂ, ਪਰ ਪੁੱਤ ਦੀ ਲੜਾਈ ਲੜਨ ਵਾਸਤੇ ਇੱਕ ਡਾ ਕੇ ਲੜੂੰਗਾ। ਮੈਂ ਸਰਕਾਰ ਨੂੰ, ਮੈਂ ਇਹਨਾਂ ਦੇ ਕਾਨੂੰਨਦਾਨਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਮੇਰੇ ਬੱਚੇ ਦਾ ਕਸੂਰ ਦੱਸ ਦਿਓ। ਜਸਟਿਸ ਤਾਂ ਮੈਨੂੰ ਮਿਲ ਗਿਆ, ਜਸਟਿਸ ਤਾਂ ਮੈਨੂੰ 29 ਤਰੀਕ ਨੂੰ ਮਿਲ ਗਿਆ ਸੀ, ਜਦੋਂ ਮੈਂ 15 ਮਿੰਟਾਂ ਲਈ ਬੱਚਾ ਬਾਹਰ ਕੱਢਿਆ ਤੇ ਡੈਡ ਬੋਡੀ ਲਿਆ ਕੇ ਆਪਦੇ ਘਰੇ ਬਹਿ ਗਿਆ ਸੀ। ਇੱਕ ਤੇ ਹੱਥ ਰੱਖ ਕੇ ਸੋਚੋ ਵੀਰੋ, 6 ਫੁੱਟ 3 ਇੰਚ ਕੱਦ, 104 ਕਿਲੋ ਭਾਰਾ ਨੌਜਵਾਨ ਜਿਹਦੀ ਦੁਨੀਆਂ ਤੇ ਟੂਟੀ ਬੋਲਦੀ ਹੈ, ਔਰ ਸਾਡੇ 20 ਕੁੱਤਿਆਂ ਨੇ ਉਹਨੂੰ ਇਸ ਤਰ੍ਹਾਂ ਘੇਰ ਲਿਆ। 125 ਗੋਲੀ ਮਾਰੀ ਮੇਰੇ ਪੁੱਤ ਦੇ ਸੀਨੇ ਤੇ, 125 ਗੋਲੀ। ਏਦਾਂ ਕੀ ਗੁਨਾਹ ਕੀਤਾ ਸੀ ਉਹਨੇ? ਉਹ ਸਰਕਾਰ ਦਾ ਕਮਾਊ ਪੁੱਤ ਸੀ ਉਹ ਮੇਰਾ। ਅੱਜ ਤੱਕ ਤੁਸੀਂ ਅਕਾਊਂਟ ਖੋਲ ਕੇ ਦੇਖ ਲਓ, ਜੇ ਮੇਰਾ ਖਾਤਾ ਕਿਸੇ ਸਵਿਸ ਬੈਂਕ ਦੇ ਵਿੱਚ ਹੋਵੇ, ਮੇਰਾ ਖਾਤਾ ਕਿਸੇ ਸਿੰਗਾਪੁਰ ਖੁੱਲਿਆ ਹੋਵੇ, 70 ਲਾ ਲਓ ਮੈਂ ਦੇਣਦਾਰ ਹਾਂ। ਉਹ ਮੇਰਾ ਪੁੱਤ ਦਾ ਜੇ LCD ਖਰੀਦਦਾ ਸੀ ਤਾਂ ਉਹ ਵੀ ਕਹਿੰਦਾ ਸੀ ਪੁੱਤ ਮਾਨਸਾ ਤੋਂ ਲਵਾਂਗੇ ਬਾਪਾ, ਇਹ ਪੈਸਾ ਸਰਕੂਲੇਟ ਮੇਰੇ ਇਲਾਕੇ 'ਚ ਹੋਊਗਾ। ਜੇ ਜ਼ਮੀਨ ਲੈਂਦਾ ਸੀ ਪਿੰਡ ਦੇ ਵਿੱਚ ਲੈਂਦਾ ਸੀ, ਮੇਰਾ ਪਿੰਡ ਦਾ ਰੇਸਲਾ ਇਲਾਕਾ ਵੀਰੋ, ਮੇਰੇ ਰੇਟ ਜ਼ਮੀਨ ਦੇ ਦੂਜੇ ਪਿੰਡਾਂ ਵਿੱਚ 4 ਲੱਖ ਰੁਪਈਆ ਜ਼ਿਆਦਾ ਨੇ, ਕਿਉਂਕਿ ਜਿੱਥੋਂ ਕਿਤੋਂ ਵੀ ਬਾਹਰ ਲਿਆ, ਜੇ ਕਿਸੇ ਜਿਹੜੀ ਰੇਟ ਲਾਤੇ ਕਹਿੰਦਾ ਕੋਈ ਗੱਲ ਨਹੀਂ, ਜਿੰਨੇ ਕਹਿੰਦਾ ਉਨੇ ਸਹੀ। ਤਾਂ ਨੁਕਸਾਨ ਕੀ ਹੋਇਆ? ਸਾਡਾ 40,000 ਕਰੋੜ ਰੁਪਈਆ ਦੇਸ਼ਾਂ ਵਿਦੇਸ਼ਾਂ ਨੂੰ ਜਾ ਰਿਹਾ, ਹਰੇਕ ਬੰਦਾ ਆਈਲੈਟਸ ਕਰਦਾ, ਡਿਗਰੀ ਡਿਪਲੋਮੇ ਸਾਡੇ ਬੱਚਿਆਂ ਦੇ ਬੰਦ ਕਰਕੇ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਪਰ ਮੇਰੇ ਬੱਚੇ ਨੇ ਵਿਦੇਸ਼ਾਂ ਦੇ ਵਿੱਚੋਂ ਕਰੋੜਾਂ ਰੁਪਈਆ ਲਿਆ ਕੇ ਇਨਵੈਸਟ ਕੀਤਾ ਪੰਜਾਬ ਦੇ ਵਿੱਚ, ਔਰ ਯੂਥ ਨੂੰ ਸੁਨੇਹਾ ਦਿੱਤਾ
ਮਾਪਿਆਂ ਦੇ ਨਾਲ ਕਿਵੇਂ ਜੁੜਨਾ ਹੈ। ਸ਼ਾਇਦ ਜਿੰਨਾ ਪਿਆਰ ਮੈਨੂੰ ਮੇਰੇ ਬੱਚੇ ਨੇ ਦਿੱਤਾ ਇੰਨਾ ਜ਼ਿਆਦਾ ਦੇਤਾ ਵੀ 5 ਸਾਲਾਂ 'ਚ ਮੁੱਕ ਗਿਆ। ਹਰੇਕ ਮਾਂ ਨੂੰ ਹਰੇਕ ਬਾਪ ਨੂੰ ਉਹਨੇ ਇੱਕ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਵੀ ਮਾਂ ਪਿਓ ਦੀ ਇੱਜ਼ਤ ਕੀ ਹੁੰਦੀ ਹੈ। ਇਹ ਗੱਲ ਅਕਸਰ ਮੇਰੇ ਜਦੋਂ ਬੱਕਲ ਦੇ ਵਿੱਚ ਲੈ ਕੇ ਸਾਨੂੰ ਦੋਨਾਂ ਨੂੰ ਮੀਆਂ ਬੀਵੀ ਨੂੰ ਬਹਿ ਜਾਂਦਾ ਸੀ, ਹੁਣ ਤੁਸੀਂ ਮੇਰੇ ਬੱਚੇ ਹੋ, ਬਾਪੂ ਕੁੱਬਾ ਹੋ ਗਿਆ ਤੂੰ ਮੇਰੇ ਤੋਂ ਮਿਹਨਤ ਕਰਦਾ, ਦੱਸ ਕੀ ਚੀਜ਼ ਚਾਹੀਦੀ ਹੈ। ਇਹ ਚੀਜ਼ਾਂ ਉਹਨੇ ਆਮ ਯੂਥ ਨੂੰ ਵੀ ਦੱਸੀਆਂ। ਮਾਂ ਬਾਪ ਦੀ ਇੱਜ਼ਤ ਕਿਵੇਂ ਕਰਨੀ ਹੈ, ਉਹਨੇ ਪੱਗ ਨੂੰ 155 ਮੁਲਕਾਂ ਦੇ ਵਿੱਚ ਬਚਾਇਆ ਜਿੱਥੇ ਪੰਜਾਬੀ ਦਾ ਨਾਮੋ ਨਿਸ਼ਾਨ ਨਹੀਂ ਸੀ। ਅੱਜ ਵਿਦੇਸ਼ਾਂ ਦੇ ਜਵਾਕ ਉਹਦਾ 295 ਗਾਣਾ ਸੁਣਾ ਕੇ ਜਾਂਦੇ, 12 ਪਹਿਰਾਂ ਦਾ ਗੀਤ, ਜਵਾਕ ਤੋਤੇ ਵਾਂਗੂ ਰੱਟੇ ਹੋਏ ਆਉਂਦੇ ਮੇਰੇ ਕੋਲ ਵਿਦੇਸ਼ਾਂ ਚ। ਸੋ ਵੀਰੋ ਮੈਨੂੰ ਇੱਕੋ ਗੱਲ ਦੀ ਖੁਸ਼ੀ ਹੈ, ਪੁੱਤ ਨੂੰ ਖੋਇਆ, ਅਕਾਲ ਪੁਰਖ ਦਾ ਹੁਕਮ ਹੈ ਜੋ ਸਿਰ ਮੱਥੇ ਹੈ ਮੇਰਾ, ਮੁੱਝ ਮੈਂ ਕੁਛ ਵੀ ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਤੇ ਕਿਆ ਲਾਗੇ ਮੇਰਾ। ਕੋਸ਼ਿਸ਼ ਕਰ ਰਿਹਾ ਸਬਰ ਕਰਨ ਦੀ, ਮਨ ਨੂੰ ਸੂਝਾ ਹੁੰਦੀ ਵੀ ਜਿਹਨੇ ਦਿੱਤਾ ਸੀ ਉਹ ਲੈ ਗਿਆ, ਪਰ ਸਾਡੇ ਸਿਸਟਮ ਤੇ ਹਮੇਸ਼ਾ ਮਨ ਦੇ ਵਿੱਚ ਸਵਾਲ ਉੱਠਦੇ ਰਹਿਣਗੇ ਜਦ ਤੱਕ ਕਿ ਆ ਦਰਿੰਦੇ 200 ਗੰਨਮੈਨ ਲੈ ਕੇ ਜੇਲ੍ਹਾਂ 'ਚ ਬੈਠੇ ਸਾਡੇ ਇਕੱਲੇ ਪੁੱਤਾਂ ਦੀਆਂ ਲਾਸ਼ਾਂ 'ਤੇ ਸਾਈਨ ਕਰਦੇ ਰਹਿਣਗੇ। ਤਦ ਤੱਕ ਹਰੇਕ ਇਕੱਠ ਦੇ ਵਿੱਚ, ਹਰੇਕ ਜੋਗੀ ਸਭਾ ਦੇ ਵਿੱਚ ਜਾ ਕੇ ਬਿਲਕੁਲ ਦਾ ਤੁਹਾਡੇ ਪੈਰੀਂ ਹੱਥ ਲਾ ਕੇ ਵੀ ਬੇਨਤੀ ਕਰੂੰਗਾ, ਇਹਨਾਂ ਨੂੰ ਮਜਬੂਰ ਕਰ ਦਿਓ, ਪਾਲਸੀ ਬਣਾ ਦਿਓ ਕੋਈ। ਉਹ ਗੈਂਗਸਟਰ ਨੂੰ ਫੜਨ ਦਾ ਕੋਈ ਫਾਇਦਾ ਨਹੀਂ। ਮੈਂ ਕਹਿੰਦਾ ਜਿਨ੍ਹਾਂ ਨੇ ਮੇਰੇ ਪੁੱਤ ਨੂੰ ਮਾਰਿਆ ਉਹਨਾਂ ਨੂੰ ਰਿਹਾ ਕਰ ਦਿਓ ਸਾਰਿਆਂ ਨੂੰ। ਉਹ ਤਾਂ ਕਰਿੰਦੇ ਨੇ, ਉਹ ਤਾਂ ਉਹਨਾਂ ਨੇ 1,00,000 ਰੁਪਇਆ ਲੈ ਕੇ ਘੋੜਾ ਦਾ ਪਤਾ, ਕਿਸੇ ਨੇ 15,000 ਲੈ ਕੇ ਰੇਕੀ ਕਰਤੀ, ਕਿਸੇ ਨੇ ਕੁਛ ਕਰਤਾ। ਫੜੋ ਉਹਨਾਂ ਨੂੰ ਮੇਰੇ ਮਾਸਟਰ ਮਾਈਂਡ ਨੇ ਜਿਨ੍ਹਾਂ ਨੇ ਪੂਰੇ ਕਬੱਡੀ ਜਗਤ ਦੇ ਉੱਤੇ ਕਬਜ਼ਾ ਕਰ ਲਿਆ, ਜਿਨ੍ਹਾਂ ਨੇ ਪੂਰੀ ਫਿਲਮ ਇੰਡਸਟਰੀ ਤੇ ਕਬਜ਼ਾ ਕਰ ਲਿਆ, ਉਹਨਾਂ ਲੋਕਾਂ ਨੂੰ ਫੜੋ। ਉਹ ਚਿੱਟੇ ਕੱਪੜਿਆਂ ਦੇ ਵਿੱਚ ਨੇ, ਉਹਨਾਂ ਦੇ ਘੋਖ ਕਰਨੀ ਪਊਗੀ। ਹੁਣ ਜੇ ਮੈਂ ਜਾ ਕੇ ਕਿਸੇ ਦਾ ਨਾਮ ਲਵਾਂ ਤਾਂ ਮੈਨੂੰ ਕਹਿਣਗੇ ਪ੍ਰੂਫ ਦਿਓ ਭਾਈ, ਮੈਂ ਕਿੱਥੋਂ ਪ੍ਰੂਫ ਦੇਵਾਂ? ਮੈਂ ਕਿਵੇਂ ਕਹਿ ਸਕਦਾ ਤੁਹਾਡੇ 'ਚ ਕਿੰਨੇ ਬੰਦੇ ਮੈਨੂੰ ਚੰਗਾ ਸਮਝ ਰਹੇ ਨੇ, ਕਿੰਨੇ ਮੇਰਾ ਮਜ਼ਾਕ ਉਡਾ ਰਹੇ। ਮੈਂ ਜੋਤਸ਼ੀ ਨਹੀਂ ਵੀਰੋ, ਸਵਾਲ ਲੱਭਣੇ ਪੈਣਗੇ ਸਰਕਾਰਾਂ ਨੂੰ, ਸਵਾਲ ਲੱਭਣੇ ਪੈਣਗੇ ਸਿਸਟਮ ਨੂੰ। ਸਾਡੇ ਬੱਚੇ ਕਿੰਨਾ ਚਿਰ ਮਰਦੇ ਰਹਿਣਗੇ ਦੱਸੋ? ਕਦੇ ਗੈਂਗਸਟਰ ਦੇ ਗੈਂਗਸਟਰ ਨੂੰ ਮਾਰਿਆ? ਕਦੇ ਗੈਂਗਸਟਰ ਦੇ ਕਿਸੇ ਲੀਡਰ ਦੇ ਬੱਚੇ ਨੂੰ ਮਾਰਿਆ? ਜਦ ਸਾਡੇ ਬਦਲੇ ਲੈ ਕੇ ਕੱਲ ਨੂੰ ਤੁਸੀਂ ਕਹਿ ਦੋਗੇ ਮੂਸੇ ਦਾ ਬਦਲਾ ਲੈ ਲਿਆ ਸੀ ਫਲਾਣੇ ਨਾਲ ਮਾਰਤਾ, ਵੀਰੋ ਹੱਥ ਬੰਨ ਕੇ ਬੇਨਤੀ ਹੈ, ਮੇਰਾ ਮਰ ਗਿਆ ਮੇਰਾ ਕੋਈ ਬਦਲਾ ਨਾ ਲਿਓ। ਕਿਸੇ ਦਾ ਨੌਜਵਾਨ ਪੁੱਤ ਨਾ ਮਾਰਿਓ, ਮੈਂ ਸਬਰ ਕਰ ਲਿਆ, ਕਿਸੇ ਹੋਰ ਮਾਂ ਨੂੰ ਕਿਸੇ ਪਿਓ ਨੂੰ ਮੇਰੇ ਵਰਗਾ ਨਾ ਕਰਿਓ। ਮੇਰੀ ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਹੈ, ਤੁਸੀਂ ਆਪਣੀ ਦੁਸ਼ਮਣੀਆਂ ਆਪਸ ਦੇ ਵਿੱਚ ਕੱਢ ਲਓ, ਸਾਡਾ ਨਾਂ ਵਰਤ ਕੇ ਕਿਸੇ ਦੀਆਂ ਜਾਨਾਂ ਨਾ ਲਓ, ਸਾਡੀ ਹੱਥ ਬੰਨ ਕੇ ਬੇਨਤੀ ਉਹਨਾਂ ਨੂੰ। ਸਰਕਾਰ ਦੇ ਚਰਨਾਂ 'ਚ ਬੇਨਤੀ ਕਰਦਾ, ਇਹਨਾਂ ਦਾ ਹੱਲ ਕਰ ਦਿਓ, ਇਹਨਾਂ ਦਾ ਗ੍ਰਿਫਤਾਰ ਕਰਕੇ ਮੁਕੱਦਮੇ ਦਰਜ ਕਰਕੇ, ਕੋਈ ਫਰਕ ਨਹੀਂ ਪੈਂਦਾ, ਇੱਕ ਮੁਕੱਦਮਾ ਵੱਧ ਦਰਜ ਹੁੰਦਾ ਇਹਨਾਂ ਦਾ। ਦੱਸ ਦਈਏ ਕਿ ਵਿਦੇਸ਼ ਤੋਂ ਪਰਤਣ ਤੋਂ ਬਾਅਦ ਬਲਕੌਰ ਸਿੰਘ ਨੇ ਮਾਨਸਾ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ ਉਸ ਨੂੰ ਈਮੇਲ ਰਾਹੀਂ ਧਮਕੀਆਂ ਮਿਲ ਰਹੀਆਂ ਨੇ ਤੇ ਕੁਝ ਅਣਪਛਾਤੇ ਲੋਕਾਂ ਨੇ ਸਿੱਧੂ ਮੂਸੇਵਾਲਾ ਦੇ ਪਿਤਾ ਨੂੰ ਮੇਲ ਭੇਜੀ ਸੀ, ਜਿਸ ਵਿੱਚ ਚੇਤਾਵਨੀ ਦਿੱਤੀ ਗਈ ਸੀ ਕਿ ਉਹ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਬਿਸ਼ਨੋਈ ਦੀ ਸੁਰੱਖਿਆ ਘੱਟ ਕਰਨ ਦੀ ਗੱਲ ਨਾ ਕਰਨ, ਨਹੀਂ ਤਾਂ ਉਸਦਾ ਹਸ਼ਰ ਉਸਦੇ ਪੁੱਤ ਨਾਲੋਂ ਵੀ ਮਾੜਾ ਹੋਵੇਗਾ। ਪੁਲਿਸ ਵੱਲੋਂ ਧਮਕੀਆਂ ਦੇਣ ਵਾਲੇ ਨੂੰ ਫੜਨ ਦਾ ਦਾਅਵਾ ਕੀਤਾ ਗਿਆ ਹੈ। ਮੋਗਾ ਤੋਂ ਚਮਕੌਰ ਸਿੰਘ ਲੋਪੋ ਦੀ ਰਿਪੋਰਟ, T5 ਚੈਨਲ ਪੰਜਾਬੀ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com T5 ਚੈਨਲ ਪੰਜਾਬੀ, ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।